ਮੈਂਟ ਮਾਰ ਲਾ ਉਤੂ ਅੱਬਾ ਆ ਜਾ ਸੀ ਲੜਸੀ ਤੈਨੂੰ ਤਾਂ ਹਰ ਵੇਲੇ ਅੱਬੇ ਦੇ ਡਰ ਰਹਿੰਦਾ ਸੰਗਾਲ ਲੱਗਿਆ ਖੜੋਤਾ ਨਹੀਂ ਲੱਗਦਾ ਹੁਣ ਕੀ ਕਰਾਂ ਆ ਲੱਗ ਗਏ ਤੇ ਲਾ ਲਿਆ ਕਰੋ ਚਲੋ ਜੀ ਸਾਰੇ ਕੰਮ ਮੈਂ ਠੇਕਾ ਚਾਹ ਵੀ ਸਾਰੇ ਕੰਮ ਮੈਂ ਕੀਤੇ ਰੱਖਾਂ ਜਰੀ ਮੋਟਾ ਆ ਵੀ ਕਰ ਲਿਆ ਕਰੋ ਨਹੀਂ ਮੈਂ ਤਾਂ ਕਰਦਾ ਹੀ ਕੋਈ ਨਹੀਂ ਓ ਮੇਰੀ ਧੀ ਥਾਈ ਢਿਲ ਮਿਸ ਨਾ ਕਰੋ ਦੁਆ ਕਰੀ ਦੁਆ ਮੇਰੇ ਹੱਕ ਚ ਇਹ ਮੈਦਾਨ ਮੈਂ ਜਿੱਤ ਜਾਵਾਂ ਤੇ ਵਰਲਡ ਕੱਪ ਮਿਲਣਾ ਮੈਨੂੰ ਮੈਂ ਵੀ ਇਹੋ ਚਾਹਨੀ ਆ ਵੀ ਮੇਰਾ ਸੋਹਰਾ ਜਿੱਤ ਕੇ ਆਵੇ ਤੇ ਮੈਂ ਪੂਰੇ ਪਿੰਡ ਨੂੰ ਦੱਸਾਂ ਵੀ ਮੇਰਾ ਸੋਹਰਾ ਹਮੇਸ਼ਾ ਤਰ੍ਹਾਂ ਉਹ ਜਿੱਤਿਆ ਓ ਸੋਈ ਹੋਵੇ ਸ਼ੇਰ ਸ਼ੇਰ ਹੀ ਹੁੰਦਾ ਭਾਵੇਂ ਬੁੱਢਾ ਹੀ ਹੋ ਜਾਵੇ ਇਹਨੇ ਸਮਝੋ ਮੈਂ ਬੁੱਢਾ ਕੋਈ ਨਹੀਂ ਹੋਇਆ ਮੇਰੀ ਗੱਲ ਸੁਣ ਲੈ ਇਹ ਮੈਂ ਨਾ ਅੱਲਾ ਨੂੰ ਵੀ ਪਸੰਦ ਨਹੀਂ ਤੇ ਇਹਨਾਂ ਖਮਾਏ ਮੈਂ ਕੀ ਹੁੰਦਾ ਹਾਂ ਅੱਲਾ ਲੋ ਨਹੀਂ ਕਰ ਰਿਹਾ ਮੈਂ ਕੋਈ ਗਰੂਰ ਨਹੀਂ ਕਰ ਰਿਹਾ ਮੈਨੂੰ ਮਾਣ ਹੈ ਆਪਣੇ ਉੱਤੇ ਕਿ ਦੇਸੀ ਖੁਰਾਕਾਂ ਖਾਧੀ ਹੋਈਆਂ ਨੇ ਮੈਂ ਤੂੰ ਵੀ ਕੱਲ ਨੂੰ ਵੇਖ ਲਾ ਤੇ ਇਸੇ ਤਰ੍ਹਾਂ ਕਬੱਡੀਆਂ ਲੜਿਆ ਕਰੀ ਖਾੜੇ ਬੰਨਿਆ ਕਰੀ ਜੇ ਖੜਤਾ ਐ ਕਰਕੇ ਫਿਲਮਾਂ ਵੇਖਦਾ ਖੜੋਤਾ ਤੂੰ ਤੇ ਏ ਵੇਖੋ ਅਜੇ ਵੀ ਮੇਰੀ ਹੱਡੀਆਂ ਦੀ ਤਾਕਤ ਹੈ ਆ ਕੀ ਬਾਤ ਹੈ ਅੱਬਾ ਮੇਰੀ ਗੱਲ ਨਹੀਂ ਐਂ ਕਰ ਲੈ ਸਾ ਆ ਸਿਰਫ ਉਹ ਤੈਨੂੰ ਬੜੀ ਦੇਰ ਹੈ ਪਿਓ ਦੇ ਬਰਾਬਰੀ ਕਰਨ ਦੀ ਅੱਛਾ ਹਾਂ ਪਿਓ ਤਰਾ ਬਣ ਕੇ ਆ ਸ਼ੇਰ ਨਹੀਂ ਮੈਂ ਵੀ ਆਪਦੀ ਕੋਸ਼ਿਸ਼ ਜਾਰੀ ਕੀਤੀ ਹੋਈ ਏ ਆ ਤੇਰੀ ਕੋਸ਼ਿਸ਼ ਦਾ ਪਤਾ ਹੈ ਮੈਨੂੰ ਤੇਰੀ ਕੋਸ਼ਿਸ਼ ਕੀਤੀ ਖਲਾ ਹੈ ਉਹ ਮੈਂ ਵੀ ਤੇਰੇ ਨਾਲ ਆਖਿਆ ਕਰ ਨੇ ਤੂੰ ਕੋੜ ਕੋੜ ਗੱਤੀ ਰੱਖਣਾ ਕਦੀ ਦਾ ਆਖਿਆ ਕਰ ਮੇਰਾ ਪੁੱਤਰ ਹਾਂ ਤੂੰ ਵੀ ਖਾੜੇ ਜੂ ਕਦੀ ਜਿੱਤ ਕੇ ਉਸੇ ਜਿੱਤ ਸੀ ਲੈ ਕੇ ਪਿਓ ਦਾ ਫਰਮਾ ਬਰਦਾਰ ਤਾਂ ਹੋਵੇ ਖਿਦਮਤ ਕਰੇ ਪਿਓ ਦੀ ਪਿਓ ਪੈਰ ਤਾਂ ਘੁੱਟੈਂਦਾ ਸਿਰ ਤੇਰਾ ਘੁੱਟੈਂਦਾ ਹੋਰ ਤੇਰੀ ਕਿਵੇਂ ਫਰਮਾ ਬਰਦਾਰੀਆਂ ਕਰੇ ਹੋਣੀ ਥਾਈ ਜਿਹੜਾ ਨਾ ਟਰ ਟਰ ਨਾ ਕਰੋ ਚੱਲੋ ਅੱਗਾ ਇਹ ਮੈਦਾਨ ਮੈਂ ਹੀ ਮਾਰਨਾ ਹੈ ਅੱਪਾ ਵੇਖ ਲੈ ਸਾਡੀ ਨੱਕ ਨਾ ਵਢਾ ਛੱਡੀ ਆ ਕੇ ਮੈਂ ਪੂਰੇ ਪਿੰਡ ਨੂੰ ਦੱਸਣਾ ਹੈ ਓਏ ਅੱਗੇ ਸਾਰੀ ਜ਼ਿੰਦਗੀ ਮੈਂ ਮੈਦਾਨ ਜਿੱਤੇ ਨੇ ਬੜੇ ਬੜੇ ਮੈਦਾਨ ਬਹਾਵਲਪੁਰ ਬੜੇ ਬੜੇ ਆਏ ਹੋਏ ਹਨ ਮਗਰ ਮੱਛ ਪਹਿਲਵਾਨ ਅੱਛਾ ਭਾਈ ਮੈਂ ਵੜਿਆ ਮੈਨੂੰ ਵੇਦੇ ਅੱਪਾ ਨੇਤ ਮੈਂ ਤੁਹਾਨੂੰ ਆਖਦੀ ਹਾਂ ਭਾਈ ਮੈਨੂੰ ਨਾਲ ਲੈ ਕੇ ਜਾਇਆ ਕਰੋ ਤੂੰ ਸਕਦੀ ਨਹੀਂ ਮੇਰੀ ਸੁਣੀ ਆ ਤੇ ਜੀਵੇ ਜਾਗ ਤੇ ਮੇਰੇ ਬੰਦੇ ਆਖਿਆ ਐਤਕੀ ਮੇਰੀ ਸਵਾਣੀ ਵੀ ਜਾਸੀ ਤੇ ਐਤਕੀ ਮੈਂ ਜਾਂਦੀ ਪਈ ਆ ਤਾਂ ਮੈਂ ਵੇਖਸਾਂ ਮੇਰਾ ਪਿਓ ਕਿਵੇਂ ਲੜਦਾ ਹੈ ਉਹ ਗੱਲ ਸੁਣ ਮੇਰੀ ਧੀ ਜੋ ਮਰਜ਼ੀ ਹੋ ਜਾਵੇ ਤੂੰ ਦੁਆ ਕਰਨੀ ਹੈ ਮੈਨੂੰ ਉਮੀਦ ਹੈ ਕਿ ਮੇਰੀ ਨੌ ਧੀ ਦੀ ਦੁਆ ਲੱਗਣੀ ਹੈ ਮੈਨੂੰ ਤੇ ਮਦਾਂ ਤੇਰਾ ਸੋਹਰਾ ਜਿੱਤ ਕੇ ਅਮਸੀ ਅੱਬਾ ਕਿਤਨੀਆਂ ਕਿ ਦੁਆਵਾਂ ਕਰੀਏ ਸਾਰਾ ਦੁਆਵਾਂ ਦੇ ਸਿਰ ਤੇ ਕੰਮ ਚਾਈ ਖਲਾਈ ਆ ਵੀ ਮਿਹਨਤ ਕਰੇ ਸੇ ਅੱਬਾ ਤੇਰੇ ਪੱਲੇ ਸ਼ਾਇਦ ਕਾਹ ਨਹੀਂ ਦੁਆਵਾਂ ਹੀ ਕਰਾਈ ਜਾਣਾ ਕੋਈ ਆ ਵੀ ਮਿਹਨਤ ਕਰੇ ਓ ਮੇਰੇ ਪੱਲੇ ਬੜਾ ਕੁਝ ਤੈਨੂੰ ਨਹੀਂ ਪਤਾ ਕਿ ਬੁੱਢੇ ਸ਼ੇਰ ਦੀਆਂ ਹੱਡੀਆਂ ਦੇ ਵਿੱਚ ਕਿਤਨੀ ਤਾਕਤ ਹੈ ਮੈਂ ਮੇਰਾ ਪਿਓ ਮੇਰੀ ਗੱਲ ਸੁਣ ਲਾ ਵੇਖ ਲਾ ਕਿਤਨੇ ਬੰਦੇ ਜਾਂਦੇ ਪਹਿਲੇ ਤੇ ਬਾਲਾਂ ਦੇ ਵੇਖ ਕਿਤਨਾ ਢੇਰ ਲੱਗਿਆ ਖੁਦ ਆਪਾਂ ਚੱਲੀਏ ਇਹਨਾਂ ਤੋਂ ਪਹਿਲੇ ਰਾਹ ਹੁੰਦਾ ਪਿਆ ਹੈ ਇਹ ਸਾਰੇ ਮੁਲਕ ਦਾ ਮਾਣ ਮਾਈਆਂ ਚੱਲ ਟੁਰ ਮੋੜ ਪਤਾ ਲੱਗ ਜਾਂਦਾ ਮੇਰੀ ਸੁਣ ਲੈ ਗੱਲ ਜਿਹੜਾ ਕੁਛ ਤੈਨੂੰ ਮੈਂ ਖਵਾਇਆ ਨਾ ਖਾਦਾ ਖੁਰਾਕਾ ਆਰਾਮ ਨਾ ਕਰੇ ਤੇ ਕਬੱਡੀ ਜਿੱਤ ਕੇ ਘਰੇ ਆਉਣਾ ਹੈ ਓ ਬਿੱਲੋ ਤੂੰ ਟੈਨਸ਼ਨ ਨਾ ਲਾਓ ਤੇਰਾ ਘਰ ਵਾਲਾ ਇੱਕ ਪਹਿਲਵਾਨ ਹੈ ਕਬੱਡੀ ਮਾਸਟਰ ਹੈ ਤੇਰੀ ਉਦੋਂ ਮੇਰੇ ਨਾਲ ਸ਼ਾਦੀ ਕੋਈ ਨਾ ਹੋਈ ਅਈ ਤੂੰ ਬੱਖੂ ਪਹਿਲਵਾਨ ਨਿਕਲਿਆ ਅਈ ਤੂੰ ਮੈਂ ਨਿਕਲਿਆ ਸਾਡੇ ਹੱਥਾਂ 'ਚ ਹੱਥ ਪੈਣ ਅੱਖਾਂ 'ਚ ਅੱਖਾਂ ਪਈਆਂ ਅਈ ਤੂੰ ਚੜਿਆ ਕਾਲਾ ਬੱਦਲ ਥੋੜੀ ਥੋੜੀ ਬਾਰਿਸ਼ ਹੋਣ ਲੱਗ ਗਈ ਮਾਂ ਦੇ ਲਈ ਸ਼ੁਕਰ ਕੀਤਾ ਹੀ ਯਾ ਅੱਲਾ ਕਬੱਡੀ ਕੈਨਸਲ ਹੋ ਗਈ ਨੇ ਤੇ ਬੱਖੂ ਪਹਿਲਵਾਨ ਤੇ ਮੇਰੀ ਲੱਤ ਬੰਨ ਛੜਨੀ ਆ ਲੱਖ ਲਾਨਾ ਤੇ ਇਹ ਦਾ ਮਤਲਬ ਹੈ ਉਹ ਵੀ ਖਾਦਾ ਪੀਤਾ ਤੋ ਹਰਾਮ ਕੀਤਾ ਤੇ ਹੁਣ ਜਿਹੜਾ ਮੈਂ ਖਵਾਇਆ ਉਹ ਵੀ ਤੋ ਹਰਾਮ ਕਰ ਸੇ ਤੇ ਸਾਡਾ ਨਾ ਬੁੱਢ ਸੀ ਇੱਥੇ ਨਹੀਂ ਉਦੋਂ ਮੈਂ ਕਮਜ਼ੋਰ ਹੁੰਦਾ ਮੂੰ ਹੁਣ ਮੈਂ ਮੱਖਣ ਖਾਣਾ ਹੁਣ ਮੇਰੇ 'ਚ ਜਾਨ ਪੈ ਗਈ ਏ ਹੁਣ ਜਿੰਦ ਨਾਲ ਅੱਜ ਮੇਰਾ ਮੁਕਾਬਲਾ ਹੈ ਉਹਦੀ ਮੈਂ ਲੱਤ ਨਾ ਬੰਨੀ ਤੇ ਮੈਨੂੰ ਕਬੱਡੀ ਪਹਿਲਵਾਨ जंग लड़न नहीं जा रहा गल ठीक है बरल कुश्ती लड़नी है तू टेंशन ना लो आज तेरा बिरा आपका किला गढ़ के हमसे इंशाल्लाह आ जा ਆਏ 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 ਆਏ
ਓਏ ਤੇ ਬੁੱਢੇ ਸ਼ੇਰ ਦੇ ਹੱਥਾਂ 'ਚ ਹੱਸ ਪੈਣ ਅੰਗਲਾਂ ਟੁੱਟ ਗਈਆਂ। ਚਬਲ ਜਾਈਆ, ਇਹ ਮੇਰੀ ਅੰਗਲ ਪਹਿਲੂ ਦੀ ਟੁੱਟੀ ਹੋਈ ਹੈ, ਮੈਂ ਮੇਲੇ ਤੇ ਲੜਿਆ ਮੂੰ ਤਾਂ। ਤੈਨੂੰ ਨਹੀਂ ਨਾ ਯਕੀਨ, ਜਾ ਕੇ ਮੇਰਾ ਮੈਡੀਕਲ ਕਰਾ ਲ, ਅੰਗਲ ਟੁੱਟੀ ਹੋਈ ਹੋਣੀ ਹੈ ਤੇ ਹੱਥਾਂ 'ਚ ਹੱਥ ਪਾਇਆ ਨਾ, ਤੈਨੂੰ ਪਤਾ ਲੱਗ ਜਾਸੀ। ਮੈਂ ਤੈਨੂੰ ਪਾਣੀ ਨਹੀਂ ਮੰਗਣ ਦੇਵਣਾ। ਓਏ ਅੱਗੇ ਤਾਂ ਅੰਗਲ ਆਣਾ ਨਾ, ਹੁਣ ਤੇਰੀਆਂ ਪਸਲੀਆਂ ਤਰ ਜੈਸੇ ਨੇ ਪਸਲੀਆਂ। ਬੜੀ ਮੁਸ਼ਕਿਲ ਗੱਲ ਹੈ ਸ਼ਾਬਾ। ਅਬਾ ਮੇਰਾ ਵੀਰ ਸ਼ਾਬਾ, ਗੱਲ ਅੱਬਾ ਸ਼ਾਬਾ। ਅਬਾ ਫੁਰਤੀ ਚਾ ਸ਼ਾਬਾ ਸ਼ਾਬਾ ਸ਼ਾਬਾ। ਤਰ ਟਪੂਸੀਆਂ ਨਾ ਲਾਏ, ਹੱਥਾਂ 'ਚ ਹੱਥ ਪਾ, ਪਤਾ ਲੱਗੇ। ਇਹ ਵੀ ਕਬੱਡੀ ਦਾ ਗੋਰ ਹੈ, ਹੱਥਾਂ 'ਚ ਹੱਥ ਪਾ, ਹੇਠੋਂ ਨਾਸ ਜਾਵਣੇ ਬਹਾਦਰੀ ਹੈ। ਸ਼ਾਬਾ ਸ਼ਾਬਾ ਮੇਰਾ ਵੀਰ। ਮੇਰਾ ਪੈਰ ਤੇ ਲੱਗਿਆ, ਤੂੰ ਆ ਕੇ ਠਾ ਹੋ ਗਈ। ਚਲੋ ਆਪ ਨੂੰ ਸ਼ੇਰ ਸਮਝੀ।
ਮੈਂ ਤੇਰਾ ਆਪਦਾ ਪਿੰਡਾ ਖੋਲ ਲਵਾਂ। ਸ਼ਾਬਾ ਸ਼ਾਬਾ ਮੇਰੇ ਭਰਾ ਦੇ ਸ਼ਾਬਾ। ਸਾਰੇ ਦੇ ਵਿੱਚ ਇਹਨਾਂ ਦੇ ਵਿੱਚ ਕੱਜਿਆ ਖਾਣਾ ਬੜਿਆ ਹੀ ਕਰਦੇ ਨੇ ਆਰਵੇ। ਵੇਖ ਇਹਨਾਂ ਦਾ ਕੋਈ ਨਹੀਂ ਖਾ ਸਕਦਾ। ਸਾਡੇ ਪਿਓ ਤੂੰ ਕੋਈ ਨਹੀਂ ਜਿੱਤ ਸਕਦਾ, ਸਾਡੇ ਨਾਲ ਮੱਥਾ ਨਾ ਲਾਓ। ਸਾਡੇ ਨਾਲ ਵੀ ਨਾ ਲਾ। ਲੱਭ ਪੋਤਰੇ ਓਏ ਰ ਭੱਜ ਗਿਆ। ਅੱਤਾ ਕੀ ਹੋ ਗਿਆ? ਓਏ ਜਲਦੀ ਆ। ਓਏ ਮੇਰੀ ਨਾੜ ਛੱਕ। ਓਏ ਅੱਬਾ ਤੈਨੂੰ ਕਹੀ ਆਖਿਆ ਪਿਛਲੇ ਵਾਰ ਤੂੰ ਬੈਠ ਕੇ ਲਾ, ਨਾੜ ਤੋਂ ਤੇ ਨੜਾ ਨਾੜ ਝਾੜ ਛੱਡੀ ਨੇ। ਅੱਬਾ ਨਾੜ ਛੱਕ ਓ ਮੇਰੀ ਰਜ਼ੀਰਾ। ਓਏ ਅੱਬਾ ਤੇਰੀ ਧੂੜ ਉੜ ਜਾਵੇ ਸਾਡਾ ਸਿਰ ਨਹੀਂ ਵਾ ਛੱਡਿਆ। ਓਏ ਨਾੜ ਛੱਡ ਗਿਆ ਮੇਰੀ ਨਾੜ ਛਕੋ। ਓਏ ਹਾਲੀ ਤੇ ਹੱਥ ਹੀ ਨਹੀਂ ਲਾਇਆ, ਮੈਂ ਤੇ ਤੇਰੀ ਨਾੜ ਤੇ ਨਾੜ ਝਾੜ ਗਈ ਏ। ਜਦੋਂ ਮੈਂ ਹੱਥ ਲਾਇਆ ਤੇਰੀ ਪੀਲੀ ਚ ਨਾੜ ਬਾਹਰ ਕੱਢ ਲਈ ਸਾਂ। ਓਏ ਚਬਲਾ ਤੂੰ ਮੈਨੂੰ ਜਾਣਦਾ ਨਹੀਂ ਕਿੰਨਾ ਵੱਡਾ ਮੈਂ ਨਾਲ ਆ ਭਲਵਾਨ ਆ। ਇਹ ਤਾਂ ਕੁਦਰਤੀ ਮੇਰੀ ਨਾੜ ਛਕੀ ਗਈ ਏ, ਨਹੀਂ ਤਾਂ ਮੈਂ ਤੈਨੂੰ ਦੱਸਾਂ। ਤੂੰ ਇੱਕ ਮਿੰਟ ਚੁੱਪ ਕਰਨਾ ਪਿਓ ਦੀ, ਹੁਣੇ ਨਾੜ ਤੂੰ ਨਾੜ ਲਾ ਲੈਣਾ ਤੇ ਇੱਕ ਮਿੰਟ ਬਾਅਦ ਹੋਰ ਕੁਸ਼ਤੀ ਹੋ ਸੀ। ਓ ਚਬਲਾ ਚਬਲਾ ਓ ਜਾਨੂ ਜਾਵਣ ਦੇ, ਮੈਂ ਮੱਸੇ ਉਹਨਾਂ ਦੇ ਕੋਲ ਜਾਣ ਛੁੜੇਂਦਾ ਪਿਆ। ਹਾਂ ਹਾਂ।